अस्सलाम वालेकुम दोस्तों, जनाब पहुंचे हैं चीचा वतनी मंडी। तो तुहानू जेड़े ने ना टॉप क्लास के जानवर वो वहाण लगे हैं अंकल मनीर जट कोले। आज दी वीडियो दे विच जनाब तुहानू पांच जानवर वहाणे ने ते जेड़े एक दूजे तो वध ने, जिन्ने मेरे वीर उकाड़ा एनीमल टीवी नाल अटैच ने जां साडा हौसला अफजाई करदे ने। सारयां लई असीं दुआ गो हां, बाकी सदा बादशाह ही ओह सोहणे रब दी ते उहदा ही नां है जिन्ने अजे अनमोल हीरे बणाए ने। ਅੱਜ ਦੀ ਵੀਡੀਓ 'ਚ ਜਨਾਬ ਤੁਹਾਨੂੰ ਜਿਹੜੀਆਂ ਨੇ ਨਾ ਜਾਨਵਰ ਇਨਸ਼ਾਅੱਲਾ ਨੂਰਸ਼ਾਹ ਇਲਾਕੇ ਦੇ ਕਮਾਲ ਦੇ ਵਹਾਣੇ ਨੇ। ਅਤੇ ਸਾਡੀ ਮਿਹਨਤ ਇਹੀ ਹੈ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗੀ ਬੈਲ ਦੀ ਘੰਟੀ ਨੂੰ ਦਬਾਓ ਤਾਂ ਕਿ ਤੁਹਾਡੇ ਤੱਕ ਰਹਿ ਜੇ ਜਿਹੜੇ ਨਾ ਅੱਛੇ ਜਾਨਵਰ ਬਆਸਾਨੀ ਪਹੁੰਚ ਸਕਣ। ਤਾਰੀਖ ਅੱਜ 20/8/2024 ਅਤੇ ਅੱਲਾ ਪਾਕ ਖੈਰ ਕਰੇ, ਇਨਸ਼ਾਅੱਲਾ ਸਾਰੀਆਂ ਗੱਲਾਂ ਸ਼ੱਲਾਂ ਨਾਲੋਂ ਨਾਲ ਹੋਣਗੀਆਂ। ਅਤੇ ਜਿਹੜੀ ਗੱਲ ਹੈ ਅੰਕਲ ਜੀ ਮਨੀਰ ਹੋਰਾਂ ਨਾਲ ਹੋਏਗੀ ਮਾਸ਼ਾਅੱਲਾ। ਵੈਰੀ ਗੁੱਡ ਯਾਰ, ਇਸ ਟਾਈਮ ਜਿਹੜੀ ਤੁਸੀਂ ਫਰੇਮ ਦੇ ਵਿੱਚ ਝੋਟੀ ਵੇਖ ਰਹੇ ਜਾਂ ਪਹਿਲੇ ਨੰਬਰ 'ਤੇ ਪਹਿਲਣ, ਅਤੇ ਬਾਕੀ ਜਿਹੜੀ ਗੱਲ ਛੱਲ ਆ ਆਪਣਾ ਯਾਰ ਮਨਜ਼ੂਰ ਹੁਸੈਨ ਦੱਸੇਗਾ ਵੀ ਕੀ ਗੱਲਬਾਤ ਹੈ। ਹਾਂਜੀ ਲਓ ਜੀ, ਜੁੜੇ ਰਹਿਣਾ ਇਨਸ਼ਾਅੱਲਾ ਤਾਲਾ, ਬਕਾਇਆ ਜਿਹੜੀਆਂ ਗੱਲਾਂ ਛੱਲਾਂ ਨੇ ਨਾ ਭਾਈ ਮਨਜ਼ੂਰ ਹੁਸੈਨ ਨਾਲ ਹੋਣਗੀਆਂ, ਇਹ ਵੀ ਜਨਾਬ ਕਮਾਲ ਦੇ। ਅਸਲਾਮ ਵਾਲੇਕੁਮ ਭਾਈ ਮਨਜ਼ੂਰ ਸਾਹਿਬ, ਹੋਰ ਠੀਕ ਠਾਕ? ਰਾਈ ਠਾਕ, ਤੁਸੀਂ ਸੁਣਾਓ ਕਿੱਦਾਂ? ਠੀਕ ਜੇ, ਮਾਕਾ ਦਾ ਸ਼ੁਕਰ ਅਦਾ। ਮਾਸ਼ਾਅੱਲਾ, ਅੱਜ ਦੀ ਵੀਡੀਓ 'ਚ ਕਿੰਨੇ ਜਾਨਵਰ ਦਿਖਾਲਦੇ ਆ? ਪੰਜ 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 ਸਾਰੇ ਵਾਧੂ ਆ, ਇੱਕ ਦੂਜੇ ਤੋਂ ਵਾਧੂ ਚੜ੍ਹਦੇ ਚੜ੍ਹਦਾ ਚੜ੍ਹਦੇ ਤੋਂ ਚੜ੍ਹਦਾ। ਲਓ ਜੀ, ਇਹ ਸਾਡੇ ਚੜ੍ਹਦੇ ਪੰਜਾਬ ਵਾਲੇ ਵੀ ਸ਼ੌਕ ਕਰਦੇ ਨੇ ਮਾਸ਼ਾਅੱਲਾ, ਚੜ੍ਹਦਾ ਤੇ ਚੜ੍ਹਦੇ ਤੋਂ ਚੜ੍ਹਦਾ ਜਾਨਵਰ ਤੁਹਾਨੂੰ ਵਹਾੜਾ ਹੈ। ਇਹ ਬੱਗੀ ਮੁੱਛ ਵਾਲੀ ਕਿੰਨਵਾਂ ਸਵਾਸ ਹੋਈ ਆ ਭਲਾ ਮਨਜ਼ੂਰ? ਇਹ ਦੂਜਣ ਦੂਜਣ ਆ? ਹਾਂਜੀ ਦੂਜਣ। ਅੱਛਾ, ਇਹਨਾਂ ਥੱਲੇ ਜਾਜੂ ਪਤਾ ਕੀ ਆ? ਹਾਂਜੀ ਬੱਚੇ ਬੱਚੇ ਪਹਿਲੇ ਨੰਬਰ 'ਤੇ ਆ ਪਹਿਲਣ ਆ। ਹਾਂਜੀ, ਇਹ ਭਲਾ ਭਾਈ ਮਨਜ਼ੂਰ ਕਿੰਨਾ ਦੁੱਧ ਕਰਦੀ ਪਈ ਐ ਇਸ ਟਾਈਮ? 20 ਕਿਲੋ। 20 ਕਿਲੋ? ਹਾਂਜੀ, ਬੜਾ ਦੁੱਧ ਆ, ਇਦਾਂ ਨਹੀਂ ਕਰੀਦਾ ਐ ਨਾ ਹੋਵੇ 20 ਕਿਲੋ ਕਿੱਥੋਂ? ਝੂਠ ਬੋਲਣ ਡਿਆ, 20 ਕਿਲੋ, 20 ਕਿਲੋ ਦੀ ਆ, 20 ਕਿਲੋ ਦੀ ਗਾਰੰਟੀ ਆ ਪੱਕੀ ਹੈ ਤੇ ਕੱਚੀ ਸੂਈ ਆ। ਅੱਛਾ, ਦਿਨ ਦਿਨ ਵਧਦੀ ਜਾਣੀ 20 ਕਿਲੋ ਤੇ ਜਾ ਕੇ ਨਾਪ ਰਿਹਾ, 20 ਤੋਂ ਵਧੂਗੀ ਇਨਸ਼ਾਅੱਲਾ। ਇਹਦੇ ਕੋਲੇ ਜਾ ਕੀ ਆ? ਇਹੋ ਕਟਾ, ਆ ਕਟਾ? ਹਾਂਜੀ, ਉਵੇਂ ਪਹਿਲਣ ਅਸੀਲ ਸਹੂ ਆ। ਹਾਂਜੀ, ਹੁਣ ਤੂੰ ਇਦਾਂ ਕਰ ਮੇਰਾ ਭਰਾ ਨਾ, ਇਹਨੂੰ ਮਾੜਾ ਜਿਹਾ ਹੀ ਮਾੜਾ ਟੋਰ ਟੋਰ ਕੇ ਵਹਾ ਤਾਂ ਕਿ ਪਤਾ ਲੱਗੇ ਵੀ ਕਿੱਦਾਂ ਦੀ ਆ। ਹੈ, ਠੀਕ ਹੋ ਗਿਆ? ਖਲੋਤੇ ਜਾਨਵਰ ਦੀ ਹੋਰ ਦੇਖ ਹੁੰਦੀ ਆ, ਟੁਰਦਾ ਫਿਰਦਾ ਹੋਰ ਦੇਖਦਾ ਹੈ। ਬਾਕੀ ਮਾਸ਼ਾਅੱਲਾ ਜੀ, ਇੱਥੇ ਕੁਆਲਟੀਆਂ ਇੱਧਰ ਨੂੰ ਅਸੀਂ ਬਾਬੇ ਵੱਲੇ ਕਰਕੇ ਨਾ ਪਰਣ ਮੈਦਾਨ 'ਚ ਕੱਢ ਸੋ। ਹਾਂ ਇੱਦਾਂ, ਮਾਸ਼ਾਅੱਲਾ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ, ਸੋਹਣੀਆਂ ਟੋਰਾਂ ਸ਼ੋਰਾਂ ਹੈ। ਹੌਲੇ ਹੌਲੇ ਲਈ ਚੱਲ, ਹੌਲੇ ਚੰਗਾ ਖਿਲਾਰ, ਮਾਸ਼ਾਅੱਲਾ ਸੋਹਣੀ ਟੁਰਦੀ ਆ, ਪੀਣ ਦੇ ਪਾਣੀ ਪੀਂਦੀ ਆ ਤਾਂ ਛਿਹੋ। ਅੱਛਾ, ਉੱਦਾਂ ਘਾਬਰਦੀ ਆ ਨਾ, ਬਾਹਰ ਨੂੰ ਕੱਢੇ ਨਾ ਬਾਹਰ ਨੂੰ। ਚੱਲ ਹੁਣ ਪਾਣੀ ਪੀਣ ਦਾ ਚੇਤਾ ਆ ਗਿਆ ਹੈ, ਪੀਲਾ ਪੀਲਾ ਪੀਲਾ, ਬਸ ਆਰਾਮ ਆਰਾਮ ਨਾਲ ਹੌਲੇ ਹੌਲੇ ਲਈ ਚੱਲ ਸੋ। ਹਾਂ ਲੈ ਚੱਲ ਬਾਬੇ ਵਾਲੀ ਮੋੜ ਕੇ ਲੈ ਚੱਲ। ਮਾਸ਼ਾਅੱਲਾ ਜੀ, ਸੋਹਣੀਆਂ ਵੰਡਾਂ ਤੇ ਥਣਾ ਦੀ ਵੰਡ, ਚਾਰਾਂ ਪਾਸੋਂ ਸੋਹਣੀਆਂ, ਝੋਟੀ ਦਾ ਕੱਦ ਚੰਗਾ, ਜਿਹੜਾ ਵਾਨਾ ਨਾ ਝੋਟੀ ਦੇ ਕੋਲ ਖਾਲਸ ਦੁੱਧ ਵਾਲਾ ਵਾਨਾ ਜੀ, ਮਾਸ਼ਾਅੱਲਾ। ਹਾਂਜੀ ਭਾਈ ਮਨਜ਼ੂਰ ਹੈ, ਦੂਜਣ ਵੀ ਵਹਾਓ, ਤੈਨੂੰ ਬਹੁਤਾ ਖਪਾਣਾ ਨਹੀਂ, ਬਸ ਇਹਨੂੰ ਮਾੜਾ ਗੇੜਾ ਦੇ ਦੇ ਤੇ ਆ ਜਾ। ਸੋਹਣੀਆਂ ਮਾਸ਼ਾਅੱਲਾ ਹੱਡੀਆਂ ਤੇ ਝੋਟੀ, ਇਹ ਵੀ ਕਮਾਲ ਦੀ ਆ ਜੀ, ਮਾਸ਼ਾਅੱਲਾ। ਇੱਧਰ ਨੂੰ ਆ ਜਾ ਭਾਈ ਮਨਜ਼ੂਰ, ਇਹਦੇ ਕੋਲੇ ਕੀ ਬੱਚਾ? ਇਹਦੇ ਕੋਲ ਵੀ ਕੱਟਾ ਜੀ, ਦੋਵਾਂ ਕੋਲੇ ਕੱਟਾ, ਦੋਵਾਂ ਕੱਟੇ ਜੀ, ਉੱਥੋਂ ਉੱਤੋਂ ਦੇ ਕਰਕੇ ਮੋੜਿਆ ਕਰਨ ਹੈ ਕੱਟੇ ਜੀ, ਕੱਟੇ ਦੋ ਕੋਈ ਦੋ ਕੋਲੇ ਕੱਟੇ ਆ। ਹਾਂਜੀ ਜੀ, ਮਾਸ਼ਾਅੱਲਾ, ਚੰਗਾ ਕੱਦਾ ਪੂਰੀ ਸੋਹਣੀ ਆ। ਹੈ ਲਈ ਚੱਲ ਤੂੰ ਹੌਲੇ ਹੌਲੇ ਟੋਰ ਨਾ।
ਇਹ ਘੱਡੀ ਆ ਜੀ, ਢਾਕਾਂ ਚੰਗੀਆਂ, ਮਾਸ਼ਾਅੱਲਾ ਸੋਹਣਾ ਪੁੱਠਾ, ਵਿਰਲਾਂ ਸੋਹਣੀਆਂ ਥਣਾਂ ਦੀਆਂ। ਹਾਂਜੀ ਭਾਈ ਮਨਜ਼ੂਰ, ਹਾਂਜੀ ਨਾ ਮੋੜ ਲਿਆ, ਸੋਹਣਾ ਮਾਸ਼ਾਅੱਲਾ ਬਾਨਾ ਜੀ, ਤੇ ਲਿਬਾਸ ਕਈਆਂ ਜ਼ਬਾਨਾਂ 'ਚ ਕਿਹਾ ਜਾਂਦਾ, ਅੱਖਾਂ ਚਿੱਟੀਆਂ ਸਫੈਦ ਤੇ ਸੋਹਣੀਆਂ ਟੋਰਾਂ। ਮਾਸ਼ਾਅੱਲਾ ਜੀ, ਬਾਕੀ ਜੀ ਲੈਣੇ ਦੇਣੇ ਉਹ ਕਹਿੰਦਾ ਨਵੀਂ ਅੱਲਾ ਖੈਰ ਕਰੇ ਜੀ, ਦੋਵਾਂ ਝੋਟੀਆਂ ਜਿਹੜੀਆਂ ਨੇ ਨਾ ਸੈੱਟ ਚੰਗਾ, ਦੋਵੇਂ ਮੰਡੀ 'ਚ ਟਾਪਰ ਨੇ, ਕਿਆ ਬਾਤ ਹੈ ਮਾਸ਼ਾਅੱਲਾ। ਭਾਈ ਮਨਜ਼ੂਰ, ਹਾਂਜੀ ਭਾਈ, ਇਹਦੇ ਕੋਲ ਕਿੰਨਾ ਦੁੱਧ ਆ? ਇਹਦੇ ਕੋਲ ਵੀ ਓਨਾ ਹੀ, ਇੱਕੋ ਹੀ ਪਾੜਾ ਪੜਿਆ, 20 ਕਿਲੋ ਵਾਲਾ ਹੀ ਹੈ। ਹਾਂਜੀ ਹੈਂ, ਹਾਂਜੀ, ਘਟਾ ਵਧਾ ਵੀ ਦਿੱਤਾ ਘਰ ਯਾਰ, ਮੈਂ ਕਿਹਾ ਦਿਨ ਵ ਦਿਨ ਨਾ ਵਧੂਗਾ ਤੇ ਆਖੀ ਰੋਸ। ਅੱਛਾ, ਹਾਂ ਮੱਝਾਂ ਚੰਗੀਆਂ, ਨਸਲੀ ਮੱਝਾਂ, ਥਣ ਦੇ, ਹਾਂ ਦੱਸ ਇਹਨਾਂ ਦੀ ਕੁਆਲਿਟੀਆਂ ਦੱਸ, ਥਣ ਦੇਖ, ਇਹਨਾਂ ਦਾ ਅੱਖ ਦੇਖ, ਹਾਂ ਸਿੰਗ ਬੱਚਾ ਦੇਖ, ਸਿੰਗ ਦੇਖ, ਐਨ ਮੁੜ ਕੇ ਖੁੰਡੀ ਆ ਦੇ ਨਾ, ਸਿੰਗ ਮੱਠਾ ਜਿਹਾ ਬੋਲਦਾ ਪਿਆ। ਰੋਟੀ ਖਾਧੀ ਆ ਕੋਨੀ? ਖਾਧੀ ਆ। ਕਾਹਦੇ ਨਾਲ ਖਾਧੀ ਸੀ? ਕੱਟੇ ਨਾ। ਹਾਏ ਵਾਹ ਜੀ ਵਾਹ, ਸਿੰਗ ਦੇ ਐਨ ਕਲਿੱਪੀਆਂ ਨਿੱਕ ਨਿੱਕੀਆਂ। ਅੱਛਾ ਹੁਣ ਦੱਸ, ਹੈ ਨਿੱਕੇ ਨਿੱਕੇ ਸਿੰਗ ਆ, ਸੋਹਣੀਆਂ ਮਾਸ਼ਾਅੱਲਾ, ਸੋਹਣੀਆਂ ਮਾਸ ਹੰਦਾ। ਹਾਂ ਇਹ ਪਹਿਲਾ ਨਾ? ਹਾਂਜੀ, ਉਹ ਦੂਜਾ ਨਾ ਹੈ ਜੀ, ਦੇਖ ਗੇਠ ਗੇਠ ਤੇ ਥਾਨ ਮਾਸ਼ਾਅੱਲਾ, ਛੋਟੀ ਥਣਾ ਦੀ ਵੰਡ ਸੋਹਣੀ ਆ। ਹਾਂਜੀ, ਅੱਛਾ ਚਵਾਈ ਚੁਈ ਪਹਿਲਾਂ ਬੱਚੇ ਤੇ ਸੀਲ ਸੂਲ ਆ, ਸੀਲ ਸੂਲ ਐ ਜਿੱਦਾਂ ਮਰਜ਼ੀ ਹੱਥ ਮਾਰ ਕੇ ਬਹਿ ਜਾਓ। ਹੁਣ ਤੂੰ ਇਹ ਦੱਸ, ਹਾਂਜੀ, ਵੀ ਕੀ ਇਹਨਾਂ ਦਾ ਲੇਖਾ ਲੂਖਾ ਕਰਨਾ? 22 ਲੱਖ ਰੁਪਈਆ, ਹੈ 22 ਲੱਖ ਰੁਪਈਆ, 22 ਲੱਖ ਰੁਪਈਆ ਸੈ ਸਾਰਾ ਮੁੱਲ ਆ, ਨਾ ਇਦਾਂ ਕਰਿਆ ਕਰ। ਹੈ ਰਾਓ ਸਾਹਿਬ, ਦੇਖ ਲਓ ਜਾਨਵਰ ਬਾਹਰੋਂ ਚੰਗਾ ਲੱਭਦਾ? ਅੱਛਾ, ਨਹੀਂ ਲੱਭਦਾ, ਨਹੀਂ ਸਾਵਣ ਭਾਦਰੋਂ ਆ, ਹੁਣ ਮੱਝਾਂ ਚੰਗੀਆਂ ਲੱਭ ਜਾਂਦੀਆਂ, ਚੰਗੀਆਂ ਨਹੀਂ ਲੱਭਦੀਆਂ ਫੇ, ਚੰਗੀਆਂ ਨਹੀਂ ਲੱਭਦੀਆਂ, ਨਹੀਂ ਵੇਚਣ ਵਾਲੀਆਂ ਗੱਲਾਂ ਕਰੀਏ, ਪੂਰੀ ਮੰਡੀ ਦੇ ਵਿੱਚ ਫਿਰ ਕੇ ਦੇਖਦਾ ਚੰਗੀਆਂ ਹੋਣ ਤੇ ਇਹ ਹੁਣ ਫਾਈਨਲ ਆ 22 ਲੱਖ ਰੁਪਈਆ। ਆ ਬਾਈ ਰੱਖ, ਜੋ ਗਾਹਕ ਪਿਆਰ ਮੁਹੱਬਤ ਕਰ ਲੂਗਾ ਬਾਬਾ ਆਪੇ ਹੀ। ਅੱਛਾ ਬਾਬਾ ਕਰੂਗਾ, ਬਾਬੇ ਨੇ ਕਰਨਾ, ਤੂੰ ਨਵਾਂ ਰੱਖ ਦਿੱਤਾ ਹੈ, ਨਵਾਂ ਰੱਖਤਾ, ਬਾਬੇ ਨੇ ਕਰਨਾ, ਜੋ ਬਾਬੇ ਨੇ ਕਰਨਾ, ਹੇਠਾਂ ਉੱਤੇ ਜਿੱਥੇ ਵੀ ਹੋ ਗਿਆ ਹੈ ਹੋ ਗਿਆ ਬਾਬੇ ਨੇ। ਜਾ ਰਾਜੀ ਆ ਤੇਰੇ ਤੇ, ਕਿਆ ਬਾਤ ਹੈ ਤੇ ਆ ਜਿਹੜੀ ਆ, ਆ ਜਿਹੜੀ ਕੱਲ ਦਾ ਰੌਲਾ ਪਾਇਆ ਜੇ ਮੈਂ, 24-25 ਕਿਲੋ ਦੁੱਧ ਕਰਨ ਵਾਲੀ ਆ, ਆ ਹੀ ਆ। ਹਾਂਜੀ ਇਹੋ ਹੀ ਆ, ਕਿਆ ਬਾਤ ਹੈ, ਲੈ ਵੀ ਮਾਸ਼ਾਅੱਲਾ। ਬਾਬਾ ਕਹਿੰਦਾ ਸੀ ਸ਼ੱਕ ਨਹੀਂ ਜੇ ਮੱਝ ਪੂੰਜੀ ਮੇਲੇ ਖੇਡਣ ਵਾਲੀ ਹੋਵੇ, ਹੈ ਰਾਓ ਸਾਹਿਬ, ਸੋਹਣੀ ਹੈ ਦੇਖ ਲਓ। ਹਾਂਜੀ ਹਾਂਜੀ ਰਾਓ ਸਾਹਿਬ, ਦੇਖੋ ਮੱਝ ਕਿਉਂ ਕੱਢਦੀ ਕਿ ਨਹੀਂ, ਬੰਬ ਕਿ ਨਹੀਂ, ਹੀਰਾ ਹੀਰਾ ਹੈ, ਹੀਰਾ। ਹਾਂਜੀ, ਏਦਾਂ ਦੇ ਕਿੱਥੇ ਰੂੜੀਆਂ ਦੇਖਦੇ ਆ ਜਿਹੜੇ ਹੀਰੇ ਪਏ ਹੋਣ। ਅੱਛਾ, ਰੂੜੀਆਂ ਤੇ ਵੀ ਸਿਆਪ ਜਾਂਦੇ ਆ? ਹਾਂਜੀ, ਪਤਾ ਨਾ ਰਹਿੰਦਾ ਹੀਰਾ ਵਾ। ਮਾਸ਼ਾਅੱਲਾ, ਲਓ ਜੀ ਇਹ ਜਿਹੜਾ ਅੱਜ ਦਾ ਬ੍ਰਾਂਡ ਹੈ। ਹਾਂਜੀ, ਤੇ ਬਾਬੇ ਹੋਰਾਂ ਨੇ ਗੱਲ ਕੀਤੀ ਕਿ ਮੈਂ 25-26 ਕਿਲੋ ਦੁੱਧ ਕਰਨ ਵਾਲੀ ਆ, ਤੇ ਇਸ ਟਾਈਮ ਕਿੰਨਾ ਦੁੱਧ ਇਹਦੇ ਕੋਲ ਹੋਣਾ ਜਿਹੜਾ ਠੰਡਾ? ਇਸ ਟਾਈਮ ਠੰਡਾ ਹੋ ਹੀ ਜਾਣਾ, 18-19 ਕਿਲੋ। 18-19 ਕਿਲੋ ਪੱਕਾ? ਪੱਕਾ। ਇਹਦੇ ਕੋਲ ਜਾ ਕੀ ਆ? ਇਹਦੇ ਕੋਲ ਕੱਟਾ, ਤਿੰਨਾਂ ਕੋਲੇ ਕੱਟੇ ਆ, ਤਿੰਨਾਂ ਕੋਲ ਕੱਟੇ। ਚੱਲ ਸ਼ੇਰ ਸੁਰ ਤਾਂ ਸੋਹਣਾ ਹੈ, ਸੁਰ ਸੋਹਣਾ। ਹਾਂਜੀ, ਦੋਵੇਂ ਇੱਦਾਂ ਹੀ ਆ ਸਿੰਘ? ਹਾਂਜੀ, ਦੋਵੇਂ ਇੱਦਾਂ ਸਿੰਘ ਆ। ਅੱਜ ਨਾ ਤੂੰ ਕੱਟਾ ਖਾਦਾ, ਤੂੰ ਨੇ ਏਡਾ ਉੱਚਾ ਨਹੀਂ ਬੋਲਦਾ ਪਿਆ, ਮੱਠਾ ਮੱਠਾ ਬੋਲਣਾ, ਆ ਸਪੀਕਰ ਤੇਰੀ ਆਵਾਜ਼ ਕੈਚ ਕਰਦਾ। ਸਹੀ ਆ, ਹੁਣ ਏਦਾਂ ਕਰਨਾ? ਹਾਂਜੀ, ਮੈਂ ਕੀ ਕਹਿੰਦਾ ਇਹਨੂੰ ਖੋਲ ਕੇ ਮਾੜਾ ਜਿਹਾ ਗੇੜਾ ਤਾਂ ਦੇ ਬਾਰਦਾ। ਜਨਾਬ ਮਾਈ ਦੀਆਂ ਹੱਡੀਆਂ ਵੇਖਣੀਆਂ ਨੇ, ਸੋਹਣੇ ਥਣ ਨੇ, ਸੋਹਣੀਆਂ ਵੰਡਾ, ਮਾਸ਼ਾਅੱਲਾ, ਲੈਣੇ ਦੇਣੇ ਨਸੀਬ ਨੇ, ਅੱਲਾ ਖੈਰ ਕਰੇ। ਬਾਕੀ ਸੋਹਣੀ ਆ ਜੀ ਮੈਂ। ਕਿਆ ਬਾਤ ਹੈ ਮਾਸ਼ਾਅੱਲਾ। ਹਾਂਜੀ ਭਾਈ ਮਨਜ਼ੂਰ ਅਹਿਮਦ, ਮੋੜ ਲਓ, ਤੂੰ ਭਾਈ ਪੂਰਾ ਲਾੜਾ ਹੈ ਮਾਸ਼ਾਅੱਲਾ, ਸੋਹਣੇ ਡੰਗਰ ਹੀ ਪਰਾਂ ਪਰਾਂ ਉੱਤੇ ਉੱਤੇ ਬਾਈਪਾਸ ਦੀ ਜਾਣਦੀ ਹੈ, ਸੋਹਣਾ ਲਿਬਾਸ ਆ ਜੀ। ਤੇ ਇਸ ਟਾਈਮ ਜਿਹੜੀ ਨਾ ਆਵਾਜ਼ ਹੈ ਭਾਈ ਮਨਜ਼ੂਰ ਦੀ, ਵੀ ਇਹਦੇ ਕੋਲ 19 ਕਿਲੋ ਜਿਹੜਾ ਨਾ ਬੌਲਾ। ਖਲੋ, ਬੰਨ ਲਾ ਬੰਨ ਲਾ, ਉਹ ਖਲੋ ਜਾ ਹੁਣ, ਡਰੀ ਨਾ ਜਾ, ਕੋਈ ਨੀ, ਰਾਜ ਸਾਹਿਬ ਆਪਣੇ ਬੰਦੇ ਆ।
ਹਾਂਜੀ ਹਾਂਜੀ ਆਰਾਮ ਨਾਲ ਬੰਨ ਲਓ ਬੰਨ ਲਓ ਬੰਨ ਲਓ, ਕੋਈ ਨਹੀਂ ਮੈਂ ਅੱਗੋਂ ਹੋ ਜਾਂਦਾ। ਲਓ ਜੀ ਮਾਸ਼ਾਅੱਲਾ ਤਸੱਲੀ ਕਰਨੀ, ਤੇ ਅੱਜ ਜਿਹੜਾ ਨਾ ਮਨਜ਼ੂਰ ਜਿਹੜਾ ਨਾ ਕੋਈ ਥੋੜਾ ਜਿਹਾ ਮੈਨੂੰ ਢਿੱਲਾ ਲੱਗਦਾ, ਕੋਈ ਏਡੀ ਚਸਕੀ ਵਾਲੀ ਗੱਲ ਨਹੀਂ ਕਰਨ ਡਿਆ ਹੈ ਨਾ ਮਨਜ਼ੂਰ। ਕਿੱਦਾਂ ਕੀ ਗੱਲ ਆ, ਕਿਉਂ ਢਿੱਲਾ? ਕਹਿੰਦਾ ਬੰਦਾ ਮੈਂ ਪੱਠੇ ਪਾਉਣੇ ਸਾਂਭਣੀਆਂ, ਅੱਜ ਹਾਂ ਮੇਰਾ ਮੱਤ ਵੱਜੀ ਪਈ ਹੈ, ਗਰਮੀ ਬਹੁਤ ਆ। ਇਹ ਗਰਮੀ ਬਹੁਤ, ਦੇਖੋ ਮੱਝ ਦੀਆਂ ਢਾਕਾਂ ਦੇ ਇੱਕ ਉੱਤੋਂ ਕੱਟਾ ਕੱਢੀ ਖਾ ਲਿਆ ਹੈ। ਹਾਂਜੀ ਅੱਛਾ, ਢਾਕਾਂ ਸੋਹਣੀਆਂ ਦੇਖੋ, ਕਹਿੰਦਾ ਕਹਿੰਦਾ ਪੁੱਠਾ ਐਨ ਸੋਹਣਾ ਅੱਛਾ ਵਜੂਦ ਮੱਝ ਦਾ, ਤੇ ਥਣ ਥਣ ਦੇਖ ਲਓ ਕਿੱਡਾ ਕਿੱਡਾ ਮੋਟਾ, ਚਾ ਜਿੱਦਾਂ ਮਰਜ਼ੀ ਚੋਵੋ, ਪੋਦੀ ਧਾਰ ਪੋਲੀ ਧਾਰ ਪੋਦੀ ਧਾਰ ਜਿੱਦਾਂ ਮਰਜ਼ੀ ਮੈਂ ਜੀ ਚੋਵੋ, ਸੂਵੇ ਵੀ ਸੂਵੇ ਤੇ ਇਦਾਂ ਹੀ ਰਹਿਣੀ ਆ ਜੀ। ਮਾਸ਼ਾਅੱਲਾ ਅੱਲਾ ਦੇ ਹੁਕਮ ਨਾਲ ਇਨਸ਼ਾਅੱਲਾ। ਨਹੀਂ ਹੁਣ ਮੈਂ ਕੱਚੀ ਸੂਈ ਆ, ਜਦੋਂ ਨਿਕਲੂਗੀ ਅਗਾਂਹ ਕੋਈ 20-22 ਦਿਨਾਂ ਬਾਅਦ ਮੈਂ ਕਿੰਨਾ ਦੁੱਧ ਕਰੂਗੀ? ਮੈਂ ਚੋਰੀ ਮੇਲੇ ਲਾ ਦੂਗੀ ਕਿ ਮੇਲੇ। ਹਾਂਜੀ ਇਨਸ਼ਾਅੱਲਾ, ਤੇਰੀਆਂ ਗੱਲਾਂ ਹੀ ਮੇਲੇ ਨੇ, ਕਿਆ ਹਾਂਜੀ ਬਾਤ ਹੈ ਯਾਰ, ਮਾਸ਼ਾਅੱਲਾ ਬ੍ਰਾਂਡ ਹੈ ਜੀ। ਹਾਂਜੀ ਅੱਛਾ ਹੁਣ ਇਹਦਾ ਮੁੱਲ ਦੱਸ ਕਿੰਨਾ ਕਰਨਾ? ਇਹਦਾ ਮੁੱਲ 11 ਲੱਖ ਰੁਪਈਆ। ਇੱਥੇ ਰੱਖ, ਹੁਣ ਯਾਰਾਂ ਦੇ ਪਹਾੜੇ ਪੜਨ ਲੱਗ ਪਿਆ, ਇੱਦਾਂ ਨਾ ਕਰਿਆ ਕਰ। ਹੈਂ ਰਾਓ ਸਾਹਿਬ ਦੇਖ ਲਓ, ਜੋ ਮਾੜੀ ਆ ਦੱਸ ਦਿਓ, ਸੋਹਣੀ ਮੱਝ ਆ, ਸੋਹਣੀ ਆ। ਹੈਂ ਹਾਂਜੀ 11 ਲੱਖ ਚੀਜ਼ ਦੇ ਕਿਹੜਾ ਪੈਸੇ ਹੁੰਦੇ ਆ? 11 ਲੱਖ ਰੁਪਈਆ ਮੁਨਾਸਬ ਹੈ? ਹਾਂਜੀ ਮੁਨਾਸਬ ਹੈ। ਨਹੀਂ ਬਹੁਤ ਆ ਰੇਟ ਨਾ ਐਵੇਂ ਕਰਿਆ ਕਰ। ਨਹੀਂ ਯਾਰ, ਹੈਂ ਨਹੀਂ ਯਾਰ ਰਾਓ ਸਾਹਿਬ ਬਿਲਕੁਲ ਠੀਕ ਆ, ਉਹਦਾ ਬਾਬੇ ਨੇ ਵਾਧਾ ਘਾਟਾ ਪਿਆਰ ਮੁਹੱਬਤ ਆਪੇ ਕਰ ਲੈਣਾ। ਅੱਛਾ ਜਿਹੜਾ ਪਿਆਰ ਮੁਹੱਬਤ ਹੈ, ਆਈ ਲਵ ਯੂ, ਬਾਬਾ ਕਰ ਹਾਂਜੀ ਲੂਗਾ? ਉਹ ਬਾਬਾ ਕਰੂਗਾ ਜੀ, ਬਾਬਾ ਮਿਲਣਾ ਤਾਂ ਜੀ ਲੰਮੀ ਤਾਣ ਕੇ ਸੁੱਤਾ ਨਹੀਂ, ਪਿਆ ਬਾਬਾ ਪਿਆਰ ਬਾਬੇ ਨੂੰ ਅੱਛਾ ਠਾ ਲਾਂਗੇ ਠਾ ਲਾਂਗੇ। ਬਾਬੇ ਨੂੰ ਮੱਝਾਂ ਦਾ ਨਸ਼ਾ ਇੰਨਾ ਹੁੰਦਾ, ਛੱਡ ਜਾਂਦੇ ਨਸ਼ੇ ਜੀ ਪਿਆਰ ਰਹਿੰਦਾ। ਅੱਛਾ ਨਸ਼ੇ ਜੀ ਪਿਆਰ ਰਹਿੰਦਾ ਸਰੂਰ ਦੇ ਵਿੱਚ ਹੀ। ਲਓ ਜੀ ਮਾਸ਼ਾਅੱਲਾ, ਇੱਥੇ ਫਿਰ ਇੱਕ ਵਾਰੀ ਤਸੱਲੀ ਕਰਨੀ ਆ, ਮੱਝਾਂ ਦਾ ਨਸ਼ਾ ਹੀ ਇੰਨਾ। ਭਾਈ ਮਨਜ਼ੂਰ ਦੀਆਂ ਵੀ ਜਿਹੜੀਆਂ ਗੱਲਾਂ ਸੁਣੀਆਂ ਕਿੱਦਾਂ ਦੀਆਂ ਲੱਗੀਆਂ, ਜਾਨਵਰ ਜਿਹੜੇ ਨਾ ਸਾਰੇ ਕਮਾਲ ਦੇ ਨੇ, ਤਿੰਨੇ ਜਿਹੜੇ ਤੁਹਾਨੂੰ ਵਿਖਾਏ ਨੇ ਤੇ ਤਿੰਨੇ ਹੀ ਬ੍ਰਾਂਡ ਨੇ। ਇਸ ਨਾਲ ਹੀ ਆਪਣੇ ਮੇਜ਼ਬਾਨ ਰਾਏ ਸਾਕਬ ਅਲੀ ਨੂੰ ਇਜਾਜ਼ਤ ਦਿਓ, ਇੱਕ ਲਾਜਵਾਬ ਵੀਡੀਓ ਨਾਲ ਹਾਜ਼ਰ ਹੋਵਾਂਗੇ। ਪਾਕਿਸਤਾਨ ਜ਼ਿੰਦਾਬਾਦ। ਇਹਨਾਂ ਦੀ ਚਾਟ ਤੋਂ ਨੂਰ ਸ਼ਾਹ ਦਾ ਇਲਾਕਾ ਵੀ ਜ਼ਿੰਦਾਬਾਦ ਜੀ।